साची लवै बिन देह ने माणी, देह ने माणी लिवै बाजो, क्या करे बेचारिया। तुद बाज समरथ कोए नाहीं, कृपा कर बनवारिया। ईसनो होर थाओ नाहीं, शब्द लाग सवारिया। कह नानक लिवै बाजो, क्या करे बेचारिया। ईसनो होर थाओ नाहीं, शब्द लाग सवारिया। कह नानक लिवै बाजो, क्या करे बेचारिया। वाहिगुरु जी का खालसा, वाहिगुरु जी की फतेह। गुरु चरणों में जुड़न वाले मनुख को यह बोध हो जाता है, यह ज्ञान हो जाता है, मेरे को रब्बी दास दियां बख्शियां हुई तीन प्रमुख चीजा ने। एक देही है, दूजी एदे विच जोत, जिस दे कारण देही संसार विच विचरदी है। एक तीसरा पक्ष है, वह है मन का। देही भी आत्मक जीवन भी, इन्हां दे विचकार जिहड़ी मानसिक अवस्था है, भटकना सिर्फ हो सकती है। मन का मूल नूं भुल जाना, अपने मूल नूं भुल जाना, यह पदार्थक मोह विच फस जांदा है, शरीर तक सीमित हो जांदा है। पर जिहड़ा मन गुरु चरणां विच आके अपने मूल नूं पछाण लैंदा है, उहदी वृत्ति आत्मक तौर वाली, आत्मक जीवन वाली बन जाती है। रहिंदा उह इस संसार विच है, पर यह समझदा भी देही नूं पाउण दा कोई मकसद है। जे मकसद की पूर्ति नहीं हुई फिर इहदा मतलब भी कोई नहीं रह जाता। जिहड़ा बंदा अध्यात्मक तौर पर जीवन नहीं मानता, आत्मक जीवन की सोची नहीं है, जिसने अपने मूल नूं नहीं पछाणिया, जिसने अपने जीवन के सच नूं नहीं पछाणिया, वह केवल पदार्थवाद जिंदगी विच जिउंदा है, वह अध्यात्मक जीवन का वाहकार नहीं बन पाउंदा, उहनूं नहीं पता लगता। अज गुरदेव ने बड़ी प्यारी विचार बख्शिश की। सतगुरु जी की बाणी में होर भी बहुतात थावां ते इहो जिहे दृष्टांत साडियां नज़रां के सामने सतगुरु करते हैं, जिथे देही के नाल इहदे मकसद वाले पासे नूं भी ख्याल किया होया। अमृत बाणी का वचन है, बहुत बारी पढ़ते सुनते हो। हजूर जी आखते ने, कहते अत सुंदर कुलीन चतर मुख ज्ञानी धनवंत, मृतक कही है नानका जे प्रीत नहीं भगवंत। कोई मनुख अत का सोहना हो, सुंदर हो, चंगी जात विचों जन्म होया हो, कहिंदे इत्थे बस नहीं, बहुत सुंदर मुखी हो, सियाणा हो, दाना हो, चंगे लोगों च दी गिणती हुंदी हो, पर याद रखियो जे उहदे अंदर रब्बी प्यार नहीं, रब्बी लिव नहीं, उहदे अंदर रब्बी मिलाप की लगन नहीं, तो सच करके जाने हो। हजूर कहिंदे उहदे मृत की है, अपनी लाश अपने कंधियां ते आपे चुकी फिरदा है, बस कहानी इन्नी की है। पशु परेत मुकट ते पुरी जिसे ना कुछ है जिन के सिरी, कहिंदे पशु परेत मुकट तो भी पुरी है। जे बंदा ये नहीं समझता कि जिन्हें मैं देही दिती है मैं उहदा भी कदे शुक्र करना, मैं उहदा भी कदे धन्नवाद करना, ये शरीर मेरे आ,
हर तुम जो तरक्की तू जग में आया तेन इस गल का एहसास होना चाहिए भाई ये देही बनाने वाले मैं उस मालिक का भी धन्यवाद करना है उस निरंकार का भी धन्यवाद करना उस मालिक के चरणों में भी जुड़ना है। हजूर आखते ने कहते भलके कुठ पकोटी है बिन बूझे मुगत अजान सोप्रभ चेतना आवई छूटे की बेबान कहते सवेर तो उठ के रात तक सिर्फ देही दुआले भटकता फिरना है सिर्फ देही नूं भलके उठ पपोली है सवेर तो उठ के इहनूं पड़ोसण लग पैंदा इहनूं की खवाउणा है इहनूं की आराम करना है इहदे लई की जरूरी है कल्ली कल्ली एक एक चीज शरीरक सुख वास्ते ने इकट्ठी कीती है जो घर बार गड्डियां कारोबार जो कुछ भी प्राप्त करता है सिर्फ शरीरक पद्धर से प्राप्त करता है। हजूर आखते ने कहते मना तेन इस गल का एहसास नहीं सो प्रभ चेतना भी छुट्टे की बेबान ये तो कमले चुके दे ही बाहर छट दिती जानी है जे ये मकसद की पूर्ति ना कर सकिया फिर तो बेबान मंडिया चा के छट दिती जानी फिर इन कि पूछना है तेरे को वक्त है इस देही के मकसद को समझ इस देही दे किहड़े कार्ज लई मैनूं देही मिली है इस गल नूं समझना है। एक वचन होर बड़े ध्यान में रखियो पावत रलिया जोबन बलिया नाम बिना माटी संग रलिया कहिंदे बड़िया रंग रलिया मनाउणा देही दे नाल पर चेते रखी जे तैनूं रब्बी याद भुली होई है ना ते फिर ये केवल ते केवल मिट्टी नाल रोलन वाली हो ए तो वध इहदी कीमत कोई भी नहीं ए तो वध कोई कीमत नहीं इहदी। हजूर दा बड़ा प्यारा बचन है पाप धरलिया जोबन बलिया नाम बिना माटी छक लिया कान कुंडलिया कन्ना विच कीमती गहने पाए ने वस्त्र उडलिया सेज सुख लिया मन गर्बलिया कहिंदे बहुत वधिया कपड़े पा लैणे बहुत वधिया तेरे आराम करन वास्ते घर विच सेज है पर चेते रखी सब कहिंदे बस मन हंकारी होया शुक्र करन दी बजाए अपने जीवन विच इन्हां चीज़ां वल देख के भुलिया होया मेरे कोल किन्ना कुछ है हकीकत तो विछड़िया होया कान कुंडलिया वस्त्र उडलिया सेज सुख लिया मन गर्बलिया तले कुंचलिया कुंचलिया कहिंदे ने हाथी नूं भाव बहुत कीमती सवारी इहदे कोल अज दे जमाने चंगीआं गड्डियां कह लो तले कुंचरिया सिर कणक छतरिया सिर दे उत्ते सोने दा छतर झुलदा है पर इह गल चेते रखियो जे हजूर कहिंदे इहदा मुढ की मिलना है मुढ की मिलना है तले कुंचरिया सिर कणक छतरिया हर भगत बिना दे धरन गडलिया रब्बी याद तो बिना सिर्फ धरती विच गड़ दिता जाना भावे इन्ना को मुल है इस गल का। मेरे मालिक ने बड़े प्यारे बचन बख्शिश किए ने कहिंदे अपने अंदर झात मार के देख एक तेरा अध्यात्मक जीवन है एक तेरा अंदरूनी जीवन है जिन्ना चिर उस जीवन नाल नहीं जुड़ता उतवे तेरे जीवन विच आनंद नहीं आ सकता। एक मैं छोटी जी बेनती होर करते हैं फिर अपनी गलबात करते हैं इन बड़े ध्यान से सुनो। मनुख पदार्थवाद विच फस के इहनूं इह नहीं पता भी पदार्थ तां हरेक चीज मुल मिल जाती है हरेक चीज मुल मिल जाती है इहो ही कारण है बंदा सोच लैंदा भी कई बारी मैं बाहर दीआं चीज़ां खरीद के लिया के ते गुरु चरणां विच भेटा करके शायद मैं इहदे नाल ही बहुत ज़्यादा अपने मालिक दे चरणां च थां बना लांगा नहीं। हजूर कहण लगे भलिया इत्थे पदार्थां नाल गुरु के चरणों की वह प्यार लगन की अवस्था नहीं बन पानी जी लिव लाने वाली जिंदगी है ना जे एक पदार्थ है एक परमार्थ है परमार्थ कदे भी मुल नहीं बिकना यह नहीं कोई कह सकता मैं इन्ने पैसे दिना गुरु जी मेरे से कृपा कर दौ मैं इन्ने पैसे दिना गुरु जी मैं सुख शांति बख्श दौ मैं इन्ने पैसे दिना मैं आह चीज भेटा करना ये मैनू चंगे गुणा की दत्त बख्शिश कर दौ नहीं प्यारे वह गुरप्रसाद नाली वरतनी है वह गुरप्रसाद नाली वरतनी है। हजूर ने बड़ी प्यारी अज दत्त समझाई है इस पौड़ी के आप पिछे पढ़ के आए पिछली पौड़ी ना मैं थोड़ी जी सांझ पा दें ताकि सानू पता लग जाए
ਉਹ ਪੰਜ ਸ਼ਬਦ ਦੇ ਅਰਥ ਵੀ ਆਪਾਂ ਤਾਂ ਹੀ ਥੋੜ੍ਹੇ ਜਿਹੇ ਇੱਕ ਵੱਖਰੇ ਨਵੇਕਲੇ ਢੰਗ ਦੇ ਕੀਤੇ ਸਨ। ਉਹ ਜਿਹੜੇ ਸ਼ਬਦ ਅੰਦਰ ਵੱਜਣ ਲੱਗ ਪਏ, ਸ਼ਬਦ ਅੰਦਰ ਵੱਜਣ ਲੱਗੇ, ਹੁਣ ਉਹਨਾਂ ਸ਼ਬਦਾਂ ਦੀ ਰੋਸ਼ਨੀ ਵਿੱਚ, ਕਿਉਂਕਿ ਸਤਿਗੁਰ ਸ਼ਬਦ ਪੁਜਾਰੋ ਦੀਪਾ ਬਿਰਸਿਓ ਅੰਧਕਾਰ ਦੇ ਮੰਦਰ ਰਤਨ ਕੋਠੜੀ ਖੁੱਲ੍ਹੀ ਅਨੁਪਾ। ਜਿਹੜੇ ਘਰ ਵਿੱਚ ਹਨੇਰਾ ਹੋਵੇ, ਚੀਜ਼ਾਂ ਤਾਂ ਸਾਰੀਆਂ ਉੱਥੇ ਪਈਆਂ ਨੇ ਨਾ, ਪਰ ਦਿਸਦੀਆਂ ਕਿਉਂ ਨਹੀਂ? ਹਰ ਚੀਜ਼ ਦੁਖਦਾਈ ਬਣ ਜਾਂਦੀ ਹੈ ਜੇ ਕੇਵਲ ਚਾਨਣ ਨਾ ਹੋਵੇ। ਚੀਜ਼ਾਂ ਉੱਥੇ ਪਈਆਂ ਨੇ, ਜਦੋਂ ਚਾਨਣ ਕਰ ਲਿਆ ਉਹੀ ਦੁਖਦਾਈ ਚੀਜ਼ਾਂ ਸੁਖਦਾਈ ਲੱਗਣ ਲੱਗ ਪਈਆਂ। ਹੁਣ ਕਿਸੇ ਚੀਜ਼ ਤੋਂ ਡਰ ਵੀ ਨਹੀਂ ਲੱਗਦਾ ਅਤੇ ਕੋਈ ਚੀਜ਼ ਠੋਕਰ ਵੀ ਨਹੀਂ ਮਾਰਦੀ। ਸਾਡੇ ਅੰਦਰ ਕੀ ਹੈ? ਬਿਨ ਸ਼ਬਦ ਹੈ ਅੰਤਰ ਹਨੇਰਾ, ਨਮਸਤ ਰਹੇ ਨੇ ਚੁੱਕੇ ਫੇਰਾ। ਸਾਡੇ ਅੰਦਰ ਸ਼ਬਦ ਤੋਂ ਬਿਨਾਂ ਹਨੇਰਾ। ਗੁਰੂ ਜੀ ਦਾ ਪਾਵਨ ਬਚਨ ਹੈ, ਮੇਰੇ ਮਾਲਕ ਜੀ ਆਖਦੇ ਨੇ, ਕਹਿੰਦੇ ਅੰਧਿਆਰੇ ਦੀਪਕ ਚਾਹੀਏ, ਇੱਕ ਬਸਤਾ ਗੁਜਰ ਨਹੀਂ ਹੈ, ਬਸਤਾ ਗੁਜਰ ਪਾਈ ਘੱਟ ਦੀਪਕ ਰਿਹਾ ਸਮਾਈ। ਅਤੇ ਅੰਦਰ ਚਾਨਣ ਹੋਣਾ ਕਦੋਂ ਹੈ? ਅੰਦਰ ਚਾਨਣ ਹੋਣਾ ਕਦੋਂ ਹੈ? ਜਦੋਂ ਗੁਰੂ ਦਾ ਸ਼ਬਦ ਵਸ ਗਿਆ। ਸ਼ਬਦ ਵਿੱਚ ਜੁੜਨਾ ਹੀ ਲਿਵ ਲਾਉਣਾ ਹੈ। ਅੱਗੇ ਜਾ ਕੇ ਵੀ ਜ਼ਿਕਰ ਆਏਗਾ, ਮਨੁੱਖ ਬੜੇ ਅਡੰਬਰ ਕਰਦਾ ਹੈ। ਦੇਖੋ ਕਿੰਨੇ, ਕਦੇ ਤੀਰਥਾਂ 'ਤੇ ਭਟਕਦਾ ਫਿਰਦਾ, ਕਦੇ ਵਸਤਰ ਵਿਹੀਨ ਹੋਈ ਫਿਰਦਾ, ਕਦੇ ਕਈ ਤਰ੍ਹਾਂ ਦੇ ਤਸੀਹੇ ਝੱਲਦਾ, ਕਦੇ ਪੁੱਠਾ ਲਟਕਦਾ, ਕਦੇ ਕੁਛ ਕਰਦਾ, ਕਦੇ ਪ੍ਰਸ਼ਾਦਾ ਪਾਣੀ ਤਿਆਗ ਦਿੰਦਾ। ਇਹ ਸਾਰੇ ਕਰਮ ਕਾਂਡ ਨੇ। ਗੁਰੂ ਜੀ ਨੇ ਦੋ ਗੱਲਾਂ ਵਿੱਚ ਗੱਲ ਨਿਬੇੜ ਦਿੱਤੀ। ਅੱਗੇ ਜਾ ਕੇ ਜਦੋਂ ਇਹ ਜ਼ਿਕਰ ਆਏਗਾ ਆਪਾਂ ਉਦੋਂ ਖੁੱਲ੍ਹ ਕੇ ਗੱਲ ਕਰਾਂਗੇ, ਪਰ ਇੱਥੇ ਹਜੇ ਇੰਨੀ ਕੀ ਗੱਲ ਕਰਨਾ ਚਾਹੁੰਦਾ। ਹਜ਼ੂਰ ਆਖਦੇ ਨੇ, ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਹੁਣ ਕਰਨਾ ਕੀ ਸੀ? ਗੁਰਪ੍ਰਸ਼ਾਦੀ ਜਿਹਨਾਂ ਲਿਵ ਲਾਗੀ, ਗੱਲ ਤੇ ਨਹੀਂ ਕਰਨੀ ਸੀ। ਬਸਤਰ ਨਹੀਂ ਪਹਿਨਦਾ ਇਹਦੇ ਨਾਲ ਕੀ ਫਰਕ ਪੈਣ ਲੱਗਿਆ? ਰੋਟੀ ਨਹੀਂ ਖਾਂਦਾ ਇਹਦੇ ਨਾਲ ਕੀ ਫਰਕ ਪੈਣ ਲੱਗਿਆ? ਜੋੜਾ ਨਹੀਂ ਪਹਿਨਦਾ ਇਹਦੇ ਨਾਲ ਕੀ ਫਰਕ ਪੈਣ ਲੱਗਿਆ? ਘਰ ਬਾਹਰ ਤਿਆਗ ਕੇ ਚਲਾ ਗਿਆ ਇਹਦੇ ਨਾਲ ਕੀ ਫਰਕ ਪੈਣ ਲੱਗਿਆ? ਫਰਕ ਤਾਂ ਉਦੋਂ ਪੈਣਾ ਸੀ ਗੁਰਪ੍ਰਸ਼ਾਦੀ ਜਿਹਨਾਂ ਲਿਵ ਲਾਗੀ ਤਿੰਨੀ ਵਿੱਚੇ ਮਾਇਆ ਪਾਇਆ। ਸਾਰੇ ਕੁਛ ਵਿੱਚ ਰਹਿੰਦਾ ਇਹ ਮਾਇਆ ਮਿਲ ਜਾਣੀ ਸੀ, ਮਾਲਕ ਦਾ ਮਲਾਪ ਹੋ ਜਾਣਾ ਸੀ। ਹੁਣ ਅੱਜ ਹਜ਼ੂਰ ਨੇ ਬੜੀ ਪਿਆਰੀ ਦਾਤ ਬਖਸ਼ਿਸ਼ ਕੀਤੀ ਹੈ। ਇਹ ਕਿਤੇ ਅਹਿਸਾਸ ਹੋ ਜਾਏ, ਮੈਨੂੰ ਆਪਣੇ ਆਪ ਤੋਂ ਹੀ ਨਫ਼ਰਤ ਹੋ ਜਾਏ, ਜੇ ਤੂੰ ਨਹੀਂ ਵਸਦਾ ਸਾਈਆਂ ਤਾਂ ਫਿਰ ਇਸ ਜ਼ਿੰਦਗੀ ਦਾ ਮੈਂ ਕੀ ਕਰਨਾ? ਜੇ ਤੇਰਾ ਪਿਆਰ ਨਹੀਂ ਮੇਰੇ ਕੋਲ ਤਾਂ ਮੈਂ ਇਸ ਜ਼ਿੰਦਗੀ ਦਾ ਕੀ ਕਰਨਾ? ਮੇਰਾ ਤਾਂ ਜੀ ਕਰਦਾ, ਨਾਨਕ ਜਿਸ ਬਿਨ ਘੜੀ ਨਾ ਜੀਵਣਾ, ਬਿਸਰੇ ਸਰੇ ਨਾ ਬਿੰਦ, ਜਿਸ ਸਿਓਂ ਕਿਉਂ ਮਨ ਰੁਸੀ ਹੈ, ਜਿਸੇ ਹਮਾਰੀ ਚਿੰਦ। ਆਓ ਅਹਿਸਾਸ ਹੋਏ ਜਦੋਂ ਸ਼ਬਦ ਅੰਦਰ ਵੱਜਿਆ, ਪਤਾ ਲੱਗਿਆ ਸਾਚੀ ਲਿਵੇ ਬਿਨ ਦੇਹ ਨਿਮਾਣੀ। ਜੇ ਸੱਚੀ ਲਿਵ ਨਹੀਂ, ਜੇ ਸੱਚੇ ਪ੍ਰਭੂ ਦੀ ਪ੍ਰੀਤ ਨਹੀਂ, ਜੇ ਅੰਦਰ ਮਾਲਕ ਨਾਲ ਪਿਆਰ ਨਹੀਂ, ਜੇ ਸਾਈਂ ਦਾ ਸ਼ੁਕਰ ਨਹੀਂ, ਜੇ ਦੇਹੀ ਦੇਣ ਵਾਲੇ ਦਾ ਚੇਤਾ ਨਹੀਂ, ਤਾਂ ਸਾਹਿਬ ਕਹਿੰਦੇ ਨਿਮਾਣੀ ਹੈ। ਤਾਂ ਵਿਚਾਰੀ ਇਹਦੇ ਪੱਲੇ ਕੀ ਹੈ ਫਿਰ? ਫਿਰ ਤਾਂ ਇਹਦੇ ਪੱਲੇ ਕੁਛ ਵੀ ਨਹੀਂ। ਜੇ ਮਾਲਕ ਦੀ ਯਾਦ ਤੋਂ ਵਿਛੜੀ ਹੋਈ ਹੈ, ਦੋ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਫਿਰ ਸੁਣੇ, ਸਿਰਫ ਅੰਦਰ ਧਿਆਨ ਦਾ ਹੀ ਜ਼ਿਕਰ ਹੈ। ਦੋ ਸ਼ਲੋਕ ਨੇ ਬੜੇ ਪਿਆਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਜਦੋਂ ਭੋਗ ਪਾਉਂਦੇ ਆਪਾਂ ਉਦੋਂ ਸਾਡੇ ਕੰਨਾਂ 'ਚ ਇਹ ਅੰਮ੍ਰਿਤ ਗੁਰੂ ਜੀ ਚਾਹੁੰਦੇ ਨੇ। ਇੱਕ ਸ਼ਲੋਕ ਹੈ, ਮਾਲਕ ਜੀ ਆਖ ਕੇ ਕਹਿੰਦੇ, ਜਿਹੜੇ ਰੱਬੀ ਯਾਦ ਤੋਂ ਟੁੱਟੇ ਹੋਏ ਲੋਕ ਨੇ, ਮੈਂ ਤੈਨੂੰ ਉਹਨਾਂ ਦੀ ਅੰਦਰੂਨੀ ਤਸਵੀਰ ਦਿਖਾਉਂਦਾ। ਦੂਜੇ ਉਹ ਲੋਕ ਨੇ ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦੀ ਯਾਦ ਹੈ ਅਤੇ ਉਹਨਾਂ ਦੀ ਅੰਦਰੂਨੀ ਕੀ ਤਸਵੀਰ ਹੈ। ਏਕ ਭਗਤ ਭਗਵਾਨ ਜਿਹ ਪ੍ਰਾਣੀ ਕੈ ਨਾਹੇ ਮਨ, ਜੈਸੇ ਸ਼ੁਕਰ ਸੁਆਣ ਨਾਨਕ ਮਾਨੋ ਤਾਹੇ ਤਨ। ਦੂਜੇ ਪਾਸੇ, ਜੋ ਪ੍ਰਾਣੀ ਨਿਸ ਦਿਨ ਭਜੈ ਰੂਪ ਰਾਮ ਤਿਹ ਜਾਣ, ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ। ਮੈਂ ਬੇਨਤੀ ਕਰਾਂ ਪਿਆਰ ਵਾਲਿਓ, ਸਾਨੂੰ ਆਪਣੇ ਜੀਵਨ ਵਿੱਚ ਕਿਸੇ ਚੀਜ਼ ਦੀ ਘਾਟ ਹੋਵੇ ਉਹਦਾ ਅਹਿਸਾਸ ਹੋ ਜਾਂਦਾ, ਪਰ ਸਾਨੂੰ ਕਦੇ ਰੱਬੀ ਲਿਵ ਨਹੀਂ ਜੁੜੀ, ਮਾਲਕ ਨਾਲ ਧਿਆਨ ਨਹੀਂ ਜੁੜਿਆ, ਕਦੇ ਉਹਦਾ ਸ਼ੁਕਰ ਨਹੀਂ ਕੀਤਾ, ਇਹ ਘਾਟਾ ਸਾਨੂੰ ਕਦੇ ਵੀ ਅਹਿਸਾਸ ਨਹੀਂ ਹੁੰਦਾ। ਗੁਰੂ ਕੋਲ ਆਈਏ, ਗੁਰੂ ਦੱਸਦਾ, ਮਨ ਮੇਰੇ ਆ ਅੰਤਰ ਤੇਰੇ ਨਿਦਾਨ ਹੈ, ਬਾਹਰ ਵਸਤ ਨਾ ਪਾ, ਜੋ ਭਾਵੈ ਸੋ ਪੁੰਛ ਚੋਂ
गुरमुख नजर निहाल तेरे च अंदर सब कुछ मालिक ने बख्शिश की हुई पाया होया जो ब्रह्मंड है सोई पिंड है जो खोजे सो पावे आ वचन बड़े ध्यान न सुनियो घर सुख बसिया बाहर सुख पाया जिन्हों अपने अंदरों अपनी देही चो सुख ना ना मिलिया उन्हों बाहर सुख कदे भी नहीं मिल सकना अंदरूनी सुख पहला है साची लिवे बिन देह निमाणी देह निमाणी लिवे बाजो क्या करे बेचारिया यह बेचारी की कर सकती है निमाणी की कर सकती है देही दे पल्ले की है इत जिस तरह ਉਹ ਸਾਈ ਆਪਣੀ ਮੌਜ ਨਾਲ ਇਹਦੇ ਵਿੱਚੋਂ ਕੱਢ ਲੈ ਜਾਂਦਾ ਹੈ ਆਪਣੀ ਜੋਤ ਨੂੰ ਸੱਚ ਕਰਕੇ ਜਾਣੇ ਹੋ ਇਹ ਮਿੱਟੀ ਹੋ ਜਾਂਦੀ ਇੱਕ ਬੜਾ ਪਿਆਰਾ ਬਚਨ ਗੁਰੂ ਕੀ ਬਾਣੀ ਵਿੱਚ ਹੈ ਕਹਿੰਦੇ ਇੱਕ ਦ੍ਰਿਸ਼ਟਾਂਤ ਦਿੱਤਾ ਜਿਵੇਂ ਕਈ ਗੰਭੀਰ ਮਸਲੇ ਪਤੀ ਪਤਨੀ ਬੈਠ ਕੇ ਆਪਣੀ ਘਰੋਗੀ ਅਵਸਥਾ ਨੂੰ ਚਲਾਉਣ ਵਾਸਤੇ ਸਲਾਹ ਕਰਦੇ ਨੇ ਕਹਿੰਦੇ ਇਸੇ ਤਰ੍ਹਾਂ ਇੱਕ ਦਿਨ ਮੈਂ ਆਤਮਾ ਰੂਪੀ ਪਤੀ ਨੂੰ ਤੇ ਦੇਹੀ ਰੂਪੀ ਪਤਨੀ ਨੂੰ ਗੱਲਾਂ ਕਰਦਿਆਂ ਸੁਣਿਆ ਹਜ਼ੂਰ ਦੀ ਬਾਣੀ 'ਚ ਬੜਾ ਪਿਆਰਾ ਬਚਨ ਦੇਹੀ ਕਹਿਣ ਲੱਗੀ ਵੀ ਤੇਰੇ ਤੋਂ ਬਿਨਾਂ ਇਹ ਲੋਕ ਮੇਰੇ ਨਾਲ ਬੜਾ ਬੁਰਾ ਵਿਹਾਰ ਕਰਦੇ ਨੇ ਮੈਨੂੰ ਬੇਤਰਤੀਬੇ ਕੱਪੜੇ ਪਾਉਂਦੇ ਨੇ ਮੇਰੇ ਨਾਲ ਬੇਤਰਤੀਬਾ ਵਿਹਾਰ ਕਰਦੇ ਨੇ ਮੇਰਾ ਮੂੰਹ ਵੇਖ ਕੇ ਕੋਈ ਰਾਜੀ ਨਹੀਂ ਹੁੰਦਾ ਜਿਹੜੇ ਅੱਜ ਇੰਨਾ ਪਿਆਰ ਦਿੰਦੇ ਨੇ ਸਿਰਫ ਇੱਕੋ ਹੀ ਕਾਰਨ ਜਦੋਂ ਤੂੰ ਚਲਾ ਜਾਂਦਾ ਹੈ ਜਿੱਚਰ ਵਸਿਆ ਕੰਤ ਘਰ ਜਿਓ ਜਿਓ ਸਭ ਕਹਾਟ ਜਾਂ ਉੱਠੀ ਚੱਲ ਸੀ ਕੰਤੜਾ ਤਾਂ ਕੋਈ ਨਾ ਪੁੱਛੇ ਤੇਰੀ ਬਾਤ ਇਹ ਹਾਲ ਹੋ ਜਾਂਦਾ ਮੇਰਾ ਤੂੰ ਇਹ ਨਹੀਂ ਕਰ ਸਕਦਾ ਵੀ ਤੂੰ ਜਾਏ ਨਾ ਮੈਂ ਦੇਖ ਤੈਨੂੰ ਕਿੰਨਾ ਪਿਆਰ ਕਰਨੀ ਹੈ ਆਖਿਰਕਾਰ ਇੰਤਹਾ ਕਰਨੀ ਹੈ ਵੀ ਤੂੰ ਜਾ ਹੀ ਨਾ ਮੈਨੂੰ ਛੱਡ ਕੇ ਪਤੀ ਕਹਿਣ ਲੱਗਿਆ ਵੀ ਗੱਲ ਤਾਂ ਤੇਰੀ ਠੀਕ ਹੈ ਪਰ ਮੈਂ ਕਿਸੇ ਦੇ ਹੁਕਮ 'ਚ ਬੱਧਿਆ ਹੋਇਆ ਉਹਦਾ ਹੁਕਮ ਹੁੰਦਾ ਜੇ ਮੈਂ ਚਲਾ ਜਾਂਦਾ ਕਹਿੰਦੀ ਉਹਦੀ ਪ੍ਰਵਾਹ ਨਾ ਕਰ ਤੂੰ ਮੇਰੇ ਨਾਲ ਹੋਵੇਂ ਤੇਰੇ ਮੇਰੇ ਆਪਾਂ ਦੋਵੇਂ ਇਕੱਠੇ ਹੋਈਏ ਕਿੱਡੀ ਵੱਡੀ ਤਾਕਤ ਹੈ ਮੈਂ ਜਿਹੜੀ ਗੱਲ ਆਈ ਕੇ ਤੇਰੀ ਮਦਦ ਕਰਾਂਗੀ ਉਹ ਕਹਿਣ ਲੱਗਿਆ ਨਹੀਂ ਭੱਲੀਏ ਉਹ ਐਡਾ ਵੱਡਾ ਠਾਕੁਰ ਹੈ ਉਹਦੇ ਅੱਗੇ ਤੇਰੀ ਵੀ ਨਹੀਂ ਚੱਲਣੀ ਪਤੀ ਨੇ ਗੱਲ ਸੱਚੀ ਕਹੀ ਪਰ ਪਤਨੀ ਪਿਆਰ ਵਿੱਚ ਇਹ ਸਮਝ ਨਾ ਪਾਈ ਹਕੀਕਤ ਨੂੰ ਹੋਇਆ ਕਿ ਇੱਕ ਦਿਨ ਪਤੀ ਉੱਠ ਕੇ ਚਲਾ ਗਿਆ ਅਤੇ ਪਤਨੀ ਪਿੱਛੇ ਖਾਲੀ ਰਹਿ ਗਈ ਦੇਹੀ ਦੀ ਅਤੇ ਆਤਮ ਦੇਵ ਦੀ ਇਹ ਗੱਲ ਕੀਤੀ ਗੁਰਬਾਣੀ ਵਿੱਚ ਧੰਨ ਕਹਿ ਤੂੰ ਬਸ ਮੈਂ ਲਾਲੇ ਪ੍ਰਿਆ ਸੁਖ ਵਾਸੀ ਬਾਲ ਕੋ ਪਾਲੇ ਤੁਝ ਬਿਨਾ ਹੁਣ ਕਤੀ ਨਾ ਲਿਖੈ ਬਚਨ ਦੇ ਛੋੜ ਨਾ ਜਾਸਾ ਫਿਰ ਕਹਿਆ ਹਾਂ ਹੁਕਮੀ ਬੰਦਾ ਉਹ ਭਾਰੋ ਠਾਕੁਰ ਜਿਸ ਕਾਣ ਨਾ ਛੰਦਾ ਜਿੱਚਰ ਰਾਖੈ ਟਿੱਚਰ ਤੁਮ ਸੰਗ ਰਹਿਣਾ ਜਾਂ ਸਦੇ ਤਾਂ ਊਠ ਸਦਾਸਾ ਹੈ ਆਈ ਆਗਿਆ ਪਿਨੇ ਬੁਲਾਇਆ ਨਾ ਤਨ ਪੁੱਛੀ ਨਾ ਮਤਾ ਪਕਾਇਆ ਊਠ ਸਦਾਰਿਓ ਛੂਟਰ ਮਾਟੀ ਦੇਖ ਨਾਨਕ ਮਿਥਨ ਮੁਹਾਸਾ ਗੇ ਦੇਹੀ ਦੀ ਕੋਈ ਕੀਮਤ ਨਹੀਂ ਮਨਾ ਜੇ ਤੇਰੇ ਅੰਦਰ ਅਧਿਆਤਮਕ ਜੀਵਨ ਨਾ ਹੋਇਆ ਤੁਧ ਬਾਜ ਸਮਰੱਥ ਕੋਏ ਨਾਹੀਂ ਮੈਂ ਅੱਜ ਤੇਰੇ ਚਰਨਾਂ ਚੱਕ ਕੇ ਕਿਉਂ ਬੇਨਤੀ ਕਰਨਾ ਕਿਉਂਕਿ ਮੈਂ ਪਿੱਛੇ ਪੜ ਆਇਆ ਸਭਨਾ ਗੱਲਾਂ ਸਮਰੱਥ ਸੁਆਮੀ ਫਿਰ ਹੁਣ ਵੀ ਮੈਂ ਤੇਰੇ ਚਰਨਾਂ 'ਚ ਬੇਨਤੀ ਕਰਨਾ ਤੁਝ ਬਾਜ ਸਮਰੱਥ ਕੋਏ ਨਾਹੀਂ ਤੇਰੇ ਤੋਂ ਬਿਨਾਂ ਕੋਈ ਸਮਰੱਥ ਨਹੀਂ ਸਮਰੱਥ ਦਾ ਮਤਲਬ ਹੁੰਦਾ ਹੈ ਇਹਦੇ ਯੋਗ ਇਹਦੇ ਕਾਬਲ ਜਿਹਦੇ ਕੋਲ ਐਡੀ ਵੱਡੀ ਸਮਰੱਥਾ ਹੋਵੇ ਉਹ ਸਭ ਕੁਛ ਕਰ ਸਕਦਾ ਹੋਵੇ ਤੁਧ ਬਾਜ ਸਮਰੱਥ ਕੋਏ ਨਾਹੀਂ ਤੇਰੇ ਤੋਂ ਬਿਨਾਂ ਐਡਾ ਵੱਡਾ ਸਮਰੱਥ ਕੋਈ ਵੀ ਨਹੀਂ ਹੈ ਜਿਹੜਾ ਮੈਨੂੰ ਅਧਿਆਤਮਕ ਜੀਵਨ ਦੇ ਦੇਵੇ ਜਿਹੜਾ ਮੈਨੂੰ ਅੰਦਰੋਂ ਜੀਵਨ ਦੇ ਦੇਵੇ ਤੇਰੇ ਤੋਂ ਬਿਨਾਂ ਹੋਰ ਕੋਈ ਨਹੀਂ ਹੈ ਰੱਬ ਹੀ ਦੇ ਸਕਦਾ ਹੈ ਨਾ ਰੱਬ ਹੀ ਜੀਵਨ ਦੇ ਸਕਦਾ ਨਾ ਅੰਮ੍ਰਿਤ ਨਾਮ ਪਰਮੇਸ਼ੁਰ ਤੇਰਾ ਜੋ ਸਿਮਰੈ ਸੋ ਜੀਵੈ ਉਹੀ ਜੀਵਨ ਦੇ ਸਕਦਾ ਜੇ ਉਹ ਕਿਤੇ ਮਾਲਕ ਕਿਰਪਾ ਕਰ ਦੇਵੇ ਕਿਰਪਾ ਕਰ ਬਣਵਾਲੀਆ ਇਹ ਜਗਤ ਦੇ ਮਾਲੀ ਇਹ ਜਗਤ ਦੇ ਨੂੰ ਬਣਾਉਣ ਵਾਲੇ ਜਗਤ ਰੂਪੀ ਬਣਦੇ ਮਾਲਕ ਜੀ ਮੇਰੇ 'ਤੇ ਕਿਰਪਾ ਕਰ ਇਸ ਨੂੰ ਹੋਰ ਥਾਂ ਨਾਹੀਂ ਸ਼ਬਦ ਲਾਗ ਸਵਾਲੀਆ ਇਹਨੂੰ ਹੋਰ ਕੋਈ ਟਿਕਾਣਾ ਨਹੀਂ ਇਹ ਪੰਕਤੀ ਨੂੰ ਬੜੇ ਧਿਆਨ ਨਾਲ ਸੁਣ ਲਿਓ ਮੈਂ ਬੇਨਤੀ ਕਰਾਂ
ਇਸ ਨੂੰ ਗੁਰਥੋਂ ਨਹੀਂ ਸ਼ਬਦ ਨਾਲ ਸਵਾਰੀਆ, ਜਿਹਦਾ ਜੀਵਨ ਸਵਾਰਿਆ ਜਾਣਾ ਉਹ ਕੱਢੇ ਸ਼ਬਦ ਨਾਲ ਜੁੜ ਕੇ ਸਵਾਰਿਆ ਜਾਣਾ, ਉਸ ਤੋਂ ਬਿਨਾਂ ਹੋਰ ਕੋਈ ਸਾਧਨ ਨਹੀਂ। ਇਹ ਗੱਲ ਮੇਰੀ ਨਹੀਂ ਹੈ, ਇਹ ਗੁਰੂ ਅਮਰਦਾਸ ਜੀ ਦਾ ਫੈਸਲਾ। ਛੋਟੀ ਜਿਹੀ ਇੱਕ ਬੇਨਤੀ ਕਰਨ ਲੱਗਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਤਾਂ ਵੈਸੇ ਬਹੁਤ ਵਧੀਆ ਸੀ, ਪਰ ਫਿਰ ਵੀ ਕਈ ਵਾਰੀ ਕਈ ਤਰ੍ਹਾਂ ਦੇ ਲੋਕੀ ਲੋਕ ਮਿਲ ਜਾਂਦੇ ਨੇ। ਇੱਕ ਬਹੁਤ ਡਾਕੂ ਬਿਰਤੀ ਦਾ ਬੰਦਾ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਨੇ ਬੜਾ ਔਖਾ ਪਕੜ ਕੇ ਉਹਨੂੰ ਰੋਹਤਾਸ ਦੇ ਕਿਲੇ ਵਿੱਚ ਬੰਦ ਕੀਤਾ। ਰੋਹਤਾਸ ਨਾਲ ਸਾਡਾ ਗਹਿਰਾ ਸੰਬੰਧ ਹੈ, ਮਾਤਾ ਸਾਹਿਬ ਕੌਰ ਜੀ ਰੋਹਤਾਸ ਦੇ ਸਨ, ਜਿਹਨਾਂ ਦੀ ਬੁੱਕਲ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਬਿਠਾਇਆ। ਰੋਹਤਾਸ ਦੇ ਕਿਲੇ ਵਿੱਚੋਂ ਬੰਦ ਹੈ। ਇਹਦਾ ਸੁਭਾਅ ਏਡਾ ਕੌੜਾ ਹੈ, ਏਡਾ ਚੰਦਰਾ ਸੁਭਾਅ ਹੈ, ਉਹਨੂੰ ਰੋਟੀ ਵੀ ਜੇ ਕੋਈ ਕੋਲ ਨਹੀਂ ਜਾਂਦਾ, ਬਾਕੀ ਦਾ ਵਰਤ ਵਿਹਾਰ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ। ਦੂਰੋਂ ਰੋਟੀ ਸੁੱਟਦੇ ਨੇ, ਜਿੱਥੇ ਤੱਕ ਹੋ ਸਕਿਆ ਉਹ ਸੁਣਦਾ ਰਹੇ, ਕੋਈ ਉੱਥੋਂ ਤੱਕ ਉਹਦੀ ਆਵਾਜ਼ ਆਉਂਦੀ ਰਹੇ, ਉੱਥੋਂ ਤੱਕ ਉਹ ਕੌੜੇ ਗੰਦੇ ਗਾਲਾਂ ਅਤੇ ਮਾੜੇ ਵਚਨ ਬੋਲਦਾ। ਕੋਈ ਹੱਥ ਆ ਜਾਏ ਸਹੀ, ਪਕੜ ਕੇ ਕੁੱਟ ਕੇ ਬੜਾ ਬੁਰਾ ਵਿਹਾਰ ਕਰਦਾ ਹੈ। ਅਚਾਨਕ ਉਸ ਅਨੇਰ ਕੋਠੜੀ ਵਿੱਚ ਇੱਕ ਛੋਟੀ ਜਿਹੀ ਬਾਰੀ ਹੈ, ਉਹਦੇ ਵਿੱਚੋਂ ਦੀ ਪੰਜ ਚਾਰ ਘੰਟੇ ਉਹਨੂੰ ਰੋਸ਼ਨੀ ਆਉਂਦੀ ਹੈ। ਛੋਟੀ ਜਿਹੀ ਬਾਰੀ ਹੈ, ਝਰੋਖਾ ਇੱਕ ਉਹਦੇ 'ਚ ਚਾਨਣ ਹੁੰਦਾ। ਇੱਕ ਦਿਨ ਪਰੇਸ਼ਾਨ ਹੋਇਆ ਹੋਇਆ ਕਲਪਿਆ ਪਿਆ, ਟੱਕਰਾਂ ਮਾਰਦਾ, ਅਚਾਨਕ ਕਿਤੇ ਉੱਤੇ ਇੱਕ ਨਿੱਕੀ ਜਿਹੀ ਕਿਸੇ ਨੇ 2 ਕਿੱਲਾ ਕੱਢ ਕੇ ਫੱਟੀ ਰੱਖੀ ਹੋਈ ਸੀ ਛੋਟੀ ਜਿਹੀ, ਉਹਦੇ ਹੱਥ ਇੱਧਰ ਉੱਧਰ ਮਾਰਦਿਆਂ ਉਹ ਫੱਟੀ ਤੋਂ ਡਿੱਗ ਪਈ, ਥੱਲੇ ਕਿੱਲਾ ਤੋਂ ਥੱਲੇ ਡਿੱਗ ਪਈ, ਅਤੇ ਉਹਦੇ ਉੱਤੇ ਇੱਕ ਪੇਪਰ ਪਿਆ ਸੀ। ਸ਼ਬਦ ਤੋਂ ਹੀ ਤੋੜਿਆ ਜਾਂਦਾ ਮਨੁੱਖ ਨੂੰ ਜਦੋਂ ਸਜ਼ਾ ਦਿੱਤੀ ਜਾਂਦੀ ਹੈ। ਤੂੰ ਕਿਸੇ ਨੂੰ ਮਿਲ ਨਹੀਂ ਸਕਦਾ, ਕੁਛ ਪੜ੍ਹ ਨਹੀਂ ਸਕਦਾ, ਨਾ ਰੇਡੀਓ ਨਾ TV ਕੁਛ ਵੀ ਨਹੀਂ, ਸ਼ਬਦ ਤੋਂ ਟੁੱਟ ਕੇ ਮਨੁੱਖ ਕਮਲਾਉਂਦਾ। ਉਹਨੇ ਉਹ ਦੂਜੇ ਦਿਨ ਰੋਸ਼ਨੀ ਆਈ ਅਤੇ ਉਹਦੇ 'ਚ ਸ਼ਬਦ ਪੜ੍ਹਿਆ, ਸ਼ਬਦ ਪੜ੍ਹਿਆ, ਗੁਰੂ ਚਰਨਾਂ ਦੇ ਵਿੱਚੋਂ ਜੁੜ ਗਿਆ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੂਖ ਨਾਮ ਹਰ ਸ਼ੋਭਾ ਚਿੰਤਾ ਲਾਹੇ ਹਮਾਰੀ, ਅਵਰ ਨਾ ਸੁੱਚੇ ਦੂਜੀ ਠਾਹਰ ਹਾਰ ਪਰਮ ਤੋਂ ਦੁਆਰੀ, ਲੇਖਾ ਛੋੜ ਅਲੇਖਾ ਛੁੱਟਿਆ ਹਮ ਨਿਰਭੁਲ ਲਿਓ ਉਬਾਰੀ, ਸਦ ਬਖਸ਼ੰਗ ਸਦਾ ਮਿਹਰਬਾਨਾ ਸਭਨਾ ਦੇ ਅਧਾਰੀ, ਨਾਨਕ ਦਾਸ ਸੰਤ ਪਾਛੈ ਪਰਿਓ ਰਾਖ ਲਿਓ ਇਹ ਬਾਰੀ। ਹੋਰ ਕੋਈ ਸਹਾਰਾ ਨਹੀਂ ਸੀ, ਸ਼ਬਦ ਨੂੰ ਪੜ੍ਹਦਾ ਗਿਆ, ਸ਼ਬਦ ਨੂੰ ਪੜ੍ਹਦਾ ਗਿਆ, ਮਨ ਦਾ ਟਕਾ ਬਣਦਾ ਚਲਾ ਗਿਆ। ਇੱਕ ਵਕਤ ਐਸਾ ਆਇਆ, ਅੱਜ ਹੋਰ ਕੱਲ੍ਹ ਹੋਰ ਚੰਗਾ ਚੰਗਾ ਬੋਲਣ ਲੱਗ ਪਿਆ, ਚੰਗਾ ਚੰਗਾ ਵਿਹਾਰ ਕਰਨ ਲੱਗ ਪਿਆ। ਸਾਰੇ ਜਿਹੜੇ ਬਾਹਰ ਵਾਲੇ ਲੋਕ ਸਨ ਜੇਲਖਾਨੇ ਵਿੱਚ ਕੰਮ ਕਰਦੇ, ਉਹ ਬੜੇ ਪ੍ਰਭਾਵਿਤ ਹੋਏ ਵੀ ਇਹਦਾ ਜੀਵਨ ਇੰਨਾ ਕਿਵੇਂ ਬਦਲ ਗਿਆ। ਉਸ ਪੇਪਰ ਨੂੰ ਸੰਭਾਲ ਕੇ ਰੱਖਦਾ, ਉਹਨੂੰ ਪੜ੍ਹਦਾ ਰੋਜ਼। ਇੱਕ ਵਕਤ ਐਸਾ ਆਇਆ, ਹੁਣ ਉਹਨੂੰ ਖੁੱਲ੍ਹਾ ਵੀ ਛੱਡ ਦਿੱਤਾ ਜਾਂਦਾ, ਉਹ ਕਿਸੇ ਨਾਲ ਬੁਰਾ ਵਿਹਾਰ ਕਰਨਾ ਤਾਂ ਇੱਕ ਪਾਸੇ, ਬਲਕਿ ਲੋਕਾਂ ਦੀ ਸੇਵਾ ਕਰਨ ਲੱਗ ਪਿਆ, ਫੁੱਲ ਬੂਟੇ ਦੇਖਣ ਲੱਗ ਪਿਆ। ਹੁਣ ਲੋੜ ਹੀ ਨਾ ਰਹੀ ਇਹਨੂੰ ਜਿੱਦਰਾ ਲਾਉਣ ਦੀ, ਜਦ ਜੀ ਕਰੇ ਅੰਦਰ ਕੋਠੜੀ 'ਤੇ ਚਲਾ ਜਾਏ, ਨਹੀਂ ਬਾਹਰ ਵਿਚਰਦਾ ਰਹੇ। ਬਹੁਤ ਵਧੀਆ ਦੇਵਤਿਆਂ ਵਰਗਾ ਜੀਵਨ ਬਣ ਗਿਆ। ਮਹਾਰਾਜਾ ਰਣਜੀਤ ਸਿੰਘ ਇੱਕ ਵਾਰੀ ਆਏ ਅਤੇ ਉਹਨੂੰ ਅਚਾਨਕ ਪਰੇਸ਼ਾਨੀ ਕਾਰਨ ਰਾਤ ਨੂੰ ਨੀਂਦਰ ਨਾ ਪਈ। ਨੀਂਦ ਆਉਣੀ ਵੀ ਇੱਕ ਬਹੁਤ ਵੱਡੀ ਨਿਆਮਤ ਰੱਬ ਦੀ। ਨੀਂਦ ਨਾ ਪਈ ਅਤੇ ਉਹ ਪਰੇਸ਼ਾਨ ਹੋਇਆ ਅਤੇ ਕੁਝ ਗੁਰਮੁਖ ਪਿਆਰਿਆਂ ਨੇ ਉਹਨੂੰ ਕਿਹਾ ਵੀ ਤੂੰ ਬਾਣੀ ਪੜ੍ਹ, ਤੈਨੂੰ ਖਿਆਲ ਵਧੀਆ ਆਉਣਗੇ ਅਤੇ ਮਨ ਸ਼ਾਂਤ ਹੋਏਗਾ ਅਤੇ ਨੀਂਦ ਆ ਜਾਏਗੀ। ਅੱਧੀ ਕੁ ਰਾਤ ਮਗਰੋਂ ਉਹਨੂੰ ਨੀਂਦ ਆਈ। ਮਹਾਰਾਜਾ ਰਣਜੀਤ ਸਿੰਘ ਸਵੇਰੇ ਉੱਠੇ, ਉਸ ਵੇਲੇ ਦਾ ਜੋ ਜਲ ਪਾਣੀ ਦਾ ਪ੍ਰਬੰਧ ਸੀ ਉਹ ਛਕਿਆ, ਛੱਕ ਕੇ ਕਹਿਣ ਲੱਗਿਆ ਵੀ ਅੱਜ ਮੈਂ ਕਿਸੇ ਕੈਦੀ ਨੂੰ ਛੱਡਣਾ ਹੈ, ਇੱਥੇ ਰੋਹਤਾਸ ਦੇ ਕਿਲੇ 'ਚ ਕੁਝ ਕੈਦੀ ਨੇ ਅਤੇ ਮੈਂ ਰਾਤ ਬੜਾ ਪਰੇਸ਼ਾਨ ਹੋਇਆ। ਸੰਵਾਦ ਵਿੱਚ ਮੈਨੂੰ ਗੁਰੂ ਕੀ ਬਾਣੀ ਨੇ ਸੁੱਖ ਬਖਸ਼ਿਸ਼ ਕੀਤਾ। ਉਹ ਸਾਰੇ ਜਿੰਨੇ ਵੀ ਜੇਲ੍ਹ ਵਿੱਚ ਕੰਮ ਕਰਦੇ ਸਾਨੂੰ ਕਹਿੰਦੇ ਫਲਾਨੇ ਡਾਕੂ ਨੂੰ ਛੱਡ ਦਿਓ। ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗੇ ਤੁਸੀਂ ਆਰ ਵਾਰੀ ਏਡੇ ਏਡੇ ਉਲਾਹਮੇ ਦਿੰਦੇ, ਉਹਦੇ ਉਹਦਾ ਸੁਭਾਅ ਬੜਾ ਚੰਦਰ ਹੈ, ਉਹ ਪਕੜਿਆ ਮਸਾਂ ਹੈ ਅਤੇ ਉਹਨੂੰ ਕਿਵੇਂ ਛੱਡਣਾ।
ਕਹਿਣ ਲੱਗੇ ਹੁਣ ਨਹੀਂ ਹੋਵਾ ਜਾ ਰਿਹਾ। ਰੱਬ ਜਾਣੇ ਕੀ ਹੋਇਆ ਕੀ ਨਹੀਂ ਸਾਨੂੰ ਪਤਾ ਨਹੀਂ, ਪਰ ਸਾਨੂੰ ਤੇ ਲੱਗਦਾ ਹੈ ਭਈ ਅਗਰ ਕਿਸੇ ਮਨੁੱਖ ਦਾ ਪੂਰਨ ਰੱਬੀ ਪਿਆਰ ਵਿੱਚ ਜੁੜਿਆ ਹੋਇਆ ਜੀਵਨ ਦੇਖਣਾ ਹੋਵੇ ਤਾਂ ਉਸੇ ਦਾ। ਮਹਾਰਾਜ ਰਣਜੀਤ ਸਿੰਘ ਨੇ ਬੁਲਾਇਆ, ਬੁਲਾ ਕੇ ਕਹਿਣ ਲੱਗੇ ਸਰਨਾ ਤੇਰਾ ਤਾਂ ਜੀਵਨ ਬਹੁਤ ਬਦਲ ਗਿਆ, ਦੱਸ ਤੈਨੂੰ ਕਿਹੜੇ ਅਹੁਦੇ 'ਤੇ ਲਾਵਾਂ। ਹੱਥ ਜੋੜੇ ਕਹਿਣ ਲੱਗੇ ਨਹੀਂ ਕਿਸੇ ਅਹੁਦੇ ਦੀ ਲੋੜ ਨਹੀਂ, ਕਿਸੇ ਅਹੁਦੇ ਦੀ ਲੋੜ ਨਹੀਂ। ਕਹਿਣ ਲੱਗੇ ਬਦਲਾਅ ਕਿਵੇਂ ਆਇਆ? ਉਹਨੇ ਆਪਣੀ ਉਸ ਕੋਠੜੀ ਵਿੱਚੋਂ ਇੱਕ ਸ਼ਬਦ ਕੱਢ ਲਿਆ ਤਾਂ ਕਹਿੰਦੇ ਇੱਕੋ ਹੀ ਗੁਰੂ ਕੇ ਸ਼ਬਦ ਨੇ ਮੇਰਾ ਜੀਵਨ ਬਦਲ ਕੇ ਰੱਖ ਦਿੱਤਾ। ਜੇ ਤੂੰ ਤਰਸ ਕਰ ਸਕਣਾ ਤਾਂ ਇੰਨਾ ਤਰਸ ਕਰ ਲੈ, ਮੈਨੂੰ ਇੱਕ ਰੱਬੀ ਬਾਣੀ ਦੀ ਪੋਥੀ ਮੰਗਵਾ ਦੇ, ਮੈਂ ਉਹ ਬਾਣੀ ਦੀ ਪੋਥੀ ਨਾਲ ਜੁੜ ਕੇ ਆਪਣਾ ਸਮੁੱਚਾ ਜੀਵਨ ਬਦਲਾ ਸਕਾਂ। ਡਾਕਟਰ ਬਲਵੀਰ ਸਿੰਘ, ਭਾਈ ਵੀਰ ਸਿੰਘ ਦੇ ਭਰਾ, ਉਹਨਾਂ ਨੇ ਗਾਥਾ ਲਿਖੀ ਹੈ, ਮੈਂ ਬੇਨਤੀ ਕਰਾਂ ਇਸ ਨੂੰ ਗੁਰ ਥਾਉ ਨਹੀਂ ਸ਼ਬਦ ਲੱਗ ਸਵਾਰੀਆ। ਇਹਨੂੰ ਸ਼ਬਦ ਨਹੀਂ ਸਵਾਰਨਾ, ਕਿਸੇ ਫੋਟੋ ਨੇ, ਕਿਸੇ ਧਾਗੇ ਤਵੀਤ ਨੇ, ਕਿਸੇ ਸਨਾਤਨੀ ਮਤ ਨੇ, ਕਿਸੇ ਹੱਥ ਦੇਖਣ ਵਾਲਿਆਂ, ਕਿਸੇ ਪੁੱਛਿਆ ਦੇਣ ਵਾਲਿਆਂ, ਕਿਸੇ ਨੇ ਵੀ ਨਹੀਂ ਸਵਾਰਨਾ। ਸਮਾਂ ਬਹੁਤ ਥੋੜ੍ਹਾ ਹੁੰਦਾ, ਮੈਂ ਸਿਰਫ ਇਤਨੀ ਅਰਜ਼ ਕਰਾਂ, ਦੁਨੀਆਂ 'ਚ ਕੋਈ ਬੰਦਾ ਸ਼ਬਦ ਨਾਲ ਹੀ ਸਵਾਰਿਆ ਗਿਆ? ਕੋਈ ਡਾਕਟਰ ਬਣਿਆ ਉਹਨੇ ਕੀ ਪੜ੍ਹਿਆ? ਸ਼ਬਦ ਹੀ ਤਾਂ ਪੜ੍ਹਿਆ। ਕੋਈ ਸਾਇੰਸਦਾਨ ਬਣਿਆ ਉਹਨੇ ਸ਼ਬਦ ਹੀ ਤਾਂ ਪੜ੍ਹਿਆ। ਕੋਈ ਕੀਰਤਨ ਕਰਨ ਲੱਗਾ ਉਹਨੇ ਸ਼ਬਦ ਹੀ ਤਾਂ ਪੜ੍ਹਿਆ। ਕੋਈ ਪੱਖ ਲੈ ਲਓ ਜ਼ਿੰਦਗੀ ਦਾ, ਜਿਹੜਾ ਸ਼ਬਦ ਹੀ ਹੈ ਸਾਡੀ ਜ਼ਿੰਦਗੀ ਨੂੰ ਸਵਾਰਦਾ। ਹਜ਼ੂਰ ਕਹਿਣ ਲੱਗੇ ਜੇ ਤੂੰ ਰੱਬ ਨਾਲ ਲਿਵ ਜੋੜ ਕੇ ਬੈਠਣਾ ਚਾਹੁੰਦਾ ਹੈ ਨਾ, ਤਾਂ ਤੈਨੂੰ ਅੰਮ੍ਰਿਤ ਬਾਣੀ ਦੇ ਸ਼ਬਦਾਂ ਵਿੱਚੋਂ ਹੀ ਰਸ ਮਿਲੇਗਾ ਸੱਜਣਾ। ਗੁਰੂ ਸ਼ਬਦ ਨਾਲ ਹੀ ਜੁੜ ਕੇ ਆਨੰਦ ਆਏਗਾ। ਇਸ ਨੂੰ ਹੋਰ ਥਾਂ ਨਹੀਂ ਸ਼ਬਦ ਲਾਗ ਸਵਾਰੀਆ। ਸ਼ਬਦ ਨਾਲ ਜੁੜ ਕੇ ਸਵਾਰਿਆ ਜਾਣਾ ਜੀਵਨ। ਸ਼ਬਦ ਹੀ ਦੱਸੇਗਾ ਅੱਖਾਂ ਨਾਲ ਕੀ ਕਰਨਾ, ਸ਼ਬਦ ਹੀ ਦੱਸੇਗਾ, ਗੁਰੂ ਦਾ ਉਪਦੇਸ਼ ਹੀ ਦੱਸੇਗਾ। ਕਹੇ ਨਾਨਕ ਲਿਵੇ ਬਾਝੋ ਕਿਆ ਕਰੇ ਵਿਚਾਰੀਆ। ਰੱਬੀ ਲਿਵ ਤੋਂ ਬਿਨਾਂ, ਰੱਬੀ ਲਗਨ ਤੋਂ ਬਿਨਾਂ, ਅਧਿਆਤਮਕ ਜੀਵਨ ਦੀ ਸੋਚੀ ਤੋਂ ਬਿਨਾਂ ਇਹ ਦੇਹੀ ਕੁਛ ਵੀ ਨਹੀਂ ਕਰ ਸਕਦੀ, ਇਹਦੀ ਕੋਈ ਕੀਮਤ ਨਹੀਂ ਹੈ। ਪਿਆਰ ਵਾਲਿਓ, ਆਓ ਫਿਰ ਇੱਕ ਬੇਨਤੀ ਗੁਰੂ ਚਰਨਾਂ ਵਿੱਚ ਕਰੀਏ। ਸਤਿਗੁਰੂ ਇੱਕ ਬਖਸ਼ਿਸ਼ ਕਰ ਸਾਡੇ 'ਤੇ, ਸੁਣਦੇ ਤਾਂ ਅਸੀਂ ਰੋਜ਼ ਹੈ, ਜਿਸਕੇ ਜੀਵ ਪ੍ਰਾਣ ਹੈ ਕਿਉਂ ਸਾਹਿਬ ਮਨੋ ਵਿਸਾਰੀ ਹੈ। ਜਿਹਦੇ ਜਿੰਦ ਪ੍ਰਾਣ ਹੈ ਉਹਨੂੰ ਇਹ ਕਿਉਂ ਪੜ੍ਹਾਈ ਬੈਠਾ ਹੈ? ਉਸ ਮਾਲਕ ਦੇ ਚਰਨਾਂ ਵਿੱਚ ਜੁੜ ਜਾਈਏ, ਗੁਰੂ ਚਰਨਾਂ ਨਾਲ ਜੁੜ ਜਾਈਏ, ਆਪਣੇ ਅੰਦਰੋਂ ਧਿਆਨ ਗੁਰੂ ਚਰਨਾਂ ਨਾਲ ਜੋੜ ਲਈਏ, ਫਿਰ ਆਨੰਦ ਦੀ ਪ੍ਰਾਪਤੀ ਹੋਵੇਗੀ। ਸਮੁੱਚਾ ਜੀਵਨ ਗੁਜ਼ਾਰਿਆ ਸਾਈਂ ਦੇ ਦਰ 'ਤੇ ਪ੍ਰਵਾਨ ਹੋ ਜਾਏਗਾ। ਕਹੇ ਨਾਨਕ ਇਹ ਸਰੀਰ ਪ੍ਰਵਾਨ ਹੋਆ, ਜਿਨ ਸਤਿਗੁਰ ਸਿਉਂ ਚਿੱਤ ਲਾਇਆ, ਕਬੂਲ ਹੋ ਜਾਣਗੇ ਭੁੱਲਾਂ ਦੀ ਖਿਮਾ। ਅਲਬਨਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।